विसर नहीं दातार अपना नाम दे हो, विसर नहीं दातार अपना नाम दे हो, विसर नहीं दातार अपना नाम दे हो, विसर नहीं दातार अपना नाम दे हो। ये बड़ी बड़ी दात है, बड़ी कीमती दात है। अगर नाम मिल गया, अगर बंदगी मिल गई, अगर उदी इबादत मिल गई, कर्मा वाले समझ लेना गुरु नानक मिल गया फो सतना। गुरु नानक मिल गया फिर तुहानू होर कोई चीज मंगण दी लोड़ ही नहीं पैनी। हर एक चीज तुहाडे मगर मगर हाजरी लवाण ली, हाजरी लवाण ली तुहाडे मगर मगर सास। और मैं नहीं कह रहा, साहिब कह रहे, कहिंदे नव निधि अठारह सिद्धि पिछे लगियां फिर तुहाडे मगर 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 मगर। तुहानू चाहीदियां नहीं चाहीदियां doesn't matter, पर उन्होंने मगर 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 ओ उन्होंने मगर जेड़ा निरंकार वाहिगुरु के नाम के मगर रहिंदा खो सतना। ये चीजां ये सुख पदार्थ ये अध्यात्मक सुख ये अंदरले खेड़े दुनियावी मौज मेले ये सारिया चीजा सास उथे जान नूं बेताब रहिंदियां ने जिथे गुरु नानक दा नाम हो। जिथे गुरु नानक दी बंदगी हो। अज थोड़ी जी जुगती वरत लियो, हुण इत्थे आए वड्डा दिहाड़ा है ना, किसी का कोई काम अड़िया होएगा, किसी का कोई काम, किसी का कोई काम, किसी का कोई, किसी नूं केड़ी चीज चाहीदी है, किसी नूं केड़ी, किसी नूं केड़ी। तुसीं एक चीज मंगोगे, अज वड्डा दिहाड़ा है, महाराज कहणगे जा दित्ती, आखो सतना। हुण सोचो एक मंग मंगी पूरी हो गई, बस खत्म खेड़। ते जे ओ मंग मंग ली, ओ मंग मुड़ के सारिया चीजा तुहाडे मगर मगर, आखो सतना। उस मंग दे करके तुहाडियां सारिया मंगा पूरियां। मैं फिर एक मंग वाली मंग मंगा कि सारिया मंगा पूरियां हो जान, ओ वाली मंग मंगा। तुसी एक चीज मंगोगे एक चीज मिलेगी, पर जे नाम मंग लोगे सारिया चीजा मिल जाएगियां। सारी ये लोग सुखीए हो जाएंगे, पर लोग सुहेले हो जाएंगे। अज वड्डा दिहाड़ा है, वह छोटी दात ना मंगियो। दरबार वड्डे दा, तख्त वड्डे दा, तख्त ते बैठा भी वड्डा है, अज उहदा दिहाड़ा भी वड्डा है, ते मंग मैं छोटी जी मंगा, मंग मैं छोटी, मंग भी वड्डी मंगांगा जी, मंग भी वड्डी मंगांगा। ते वड्डी मंग केड़ी है, विसर नहीं दाता अपना नाम दे हो, विसर नहीं दाता अपना नाम दे हो, विसर नहीं दाता रे अपना नाम दे हो, विसर नहीं दाता अपना नाम दे हो, विसर नहीं दाता अपना नाम दे हो, विसर नहीं दाता अपना नाम दे हो,
ਨਾਈ ਦਾਤਾ ਆਪਣਾ ਨਾਮ ਦਿਓ ਆਪਣਾ ਨਾਮ ਦਿਓ ਆਪਣਾ ਨਾਮ ਦਿਓ ਆਪਣਾ ਨਾਮ ਦਿਓ अपना नाम दे हो अपना नाम दे हो अपना नाम दे हो अपना नाम दे हो गुण गावा मेरा नानक जाओए हो गुण गावा मेरा नानक जाओए हो गुण गावा दे मेरा नानक जाओए हो गुण गावा दे मेरा नानक जाओए हो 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 दुनिया दे सारे चाओ लाए मैनू हर एक चीज का चा है खाण का चा पहनण का चा घूमण का चा आ काम करन दा चाओ ओ काम करन दा चाओ नहीं आया तो एक नाम जपण का चाओ नहीं आया आप सतना चाओ का मतलब होता है खेड़े च खेड़े च काम करना चाई चाई करना साहब कहते ने गुण गावा दिन रात मैं दिन रात तेरे गुण गाव चाई चाई गावा चावा चावा देना धक्के नाल नहीं बंदिश ठीक है बंदिश भी चाहिए है पर एक स्टेप इस तो उपर दा है जिथे हर वेले बंदा खेड़े च जिथे बैठा गुरु नानक नू नाल लेके बैठा जिथे बैठा गुरु नानक दी याद च बैठा उदे प्यार च बैठा नाल ही लेके बैठे गुरु नानक नू आखो सतनाम गुण गावा दिन रात ऐसी बख्शिश ऐसी रहमत मंगीए किसी विरले ते एक कृपा है किसी विरले अमृत वेला जागण दा चाओ होवे उड़ीकां होण उड़ीकां होण एक दिन जाग के दो दिन जाग के एक दिन छुट्टी नहीं हो नहीं ये चाओ नहीं हफ्ते जे चार दिन जागे दो दिन छुट्टी ना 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 कदे छे जाग गए कदे पांच जाग गए कदे दो जाग गए महापुरखा नू वचन कीता किसी ने धन धन बाबा आनंद सिंह जी ने कहते बाबा जी कदे मेरी जाग दो खुल जाती है मैं दो बजे उठ के स्नान करके बह जाना कदे मेरी जाग चार बजे कदे पांच बजे कदे तीन बजे ये ठीक है ਇਦਾਂ ਕਰ ਸਕਦੇ ਆ ਬਾਬਾ ਜੀ ਕਹਿੰਦੇ ਕੀ ਕੰਮ ਕਰਿਆ ਕਰਦਾ ਕਹਿੰਦੇ ਜੀ ਡਾਕਖਾਨੇ ਦੇ ਵਿੱਚ ਨੌਕਰੀ ਹੈ ਮੇਰੀ ਪੋਸਟ ਆਫਿਸ ਦੇ ਵਿੱਚ ਡਾਕਖਾਨੇ ਦੇ ਵਿੱਚ ਨੌਕਰੀ ਮੇਰੀ ਅੱਛਾ ਅੱਛਾ ਕਹਿੰਦੇ ਫਿਰ ਸੱਚ ਦੱਸ ਕਿੰਨੇ ਵਜੇ ਨੌਕਰੀ ਤੇ ਜਾਣਾ ਹੈ ਕਹਿੰਦੇ ਜੀ ਤਕਰੀਬਨ 9 ਵਜੇ ਜਾਣਾ कहिंदे कदे इदां हो सकदा तेरे नाल कदे 9 जावे कदे 11 जावे कदे 1 जावे कदे 3 बजे जावे कदे 7 बजे जावे हो सकदा कहिंदा जी ना उत्थे तां घड़ी मिलानी पैंदी है उत्थे तां 9 बजे पहुंचना पैंदा जी ड्यूटी होई बाबा जी कहिंदे वाह ओए वाह सियाणे दुनियावी सरकार दी ड्यूटी करदे इन्नी पाबंदी दुनियावी सरकार दी ड्यूटी करदे इन्नी पाबंदी
ਉਹ ਦਰਗਾਹੀ ਸਰਕਾਰ ਦੀ ਡਿਊਟੀ ਵੇਲੇ ਕੋਈ ਪਾਬੰਦੀ ਨਹੀਂ, ਕਦੇ ਦੋ ਬਹਿ ਗਏ, ਕਦੇ ਤਿੰਨ ਬਹਿ ਗਏ, ਕਦੇ ਚਾਰ, ਕੋਈ ਭੋ ਹੀ ਨਹੀਂ, ਡਰ ਹੀ ਨਹੀਂ, ਪ੍ਰੇਮ ਹੀ। ਇੱਕ ਸਮਾਂ ਨਿਸ਼ਚਿਤ ਕਰ ਲਓ, ਇੱਕ ਸਮਾਂ ਨਿਸ਼ਚਿਤ ਕਰ ਲਓ ਸਾਸਵਤ, ਤੁਸੀਂ ਦੇਖਣਾ ਜਦੋਂ ਨਿਸ਼ਚਿਤ ਕਰ ਲਿਆ ਉਸੀ ਸਮੇਂ ਦੇ ਵਿੱਚ ਪੰਜ ਮਿੰਟ ਪਹਿਲੇ ਤੁਹਾਡੀ ਜਾਗ ਖੁੱਲੇਗੀ ਖੁੱਲੇਗੀ। ਇਹ ਬਰੀਆ ਹੈ ਸਾਧ ਸੰਗਤ ਜੀ, ਜਪ ਲਈਏ ਜਪ ਲਈ ਸੱਚ। ਫਿਰ ਜਦੋਂ ਪੈਂਦੀਆਂ ਨਾ ਸਿਰ ਤੇ ਉਦੋਂ ਬੰਦਾ ਦੌੜਦਾ, ਸਾਰੇ ਦਰ ਦਰਵਾਜ਼ੇ ਜਦੋਂ ਘੁੰਮ ਲੈਂਦਾ ਫਿਰ ਗੁਰਮੁਖਾਂ ਦੇ ਕੋਲ ਆਉਂਦਾ, ਜੀ ਦੱਸੋ ਕੀ ਕਰਾਂ। ਫਿਰ ਉਹ ਕਹਿੰਦੇ ਨੇ ਸਵੇਰੇ ਢਾਈ ਵਜੇ ਉੱਠਣਾ ਪਏਗਾ, ਕੀ ਉੱਠਾਂਗਾ, ਕਿਸ ਇਸ਼ਨਾਨ ਕਰਨਾ ਪਏਗਾ, ਜੀ ਕਰਾਂਗਾ, ਢਾਈ ਘੰਟੇ ਬਾਣੀ ਪੜ੍ਹਨੀ ਪੈਣੀ ਹੈ, ਜੀ ਪੜਾਂਗਾ, ਪਹਿਲੇ ਕਿਉਂ ਨਹੀਂ, ਜ਼ਰੂਰੀ ਮਾਰ ਖਾਏ ਤੇ ਕੰਮ ਕਰਨਾ, ਜ਼ਰੂਰੀ ਭੀੜ ਪਏ ਤੇ ਕੰਮ ਕਰਨਾ, ਸਗੋਂ ਉਸ ਵੇਲੇ ਨਾਮ ਜਪੋ ਜਦੋਂ ਸਭ ਕੁਛ ਠੀਕ ਠਾਕ ਚੱਲ ਰਿਹਾ, ਜਦੋਂ ਸਭ ਕੁਛ ਠੀਕ ਠਾਕ ਚੱਲ ਰਿਹਾ ਉਦੋਂ ਦੋ ਵਜੇ ਉੱਠੋ, ਢਾਈ ਉੱਠੋ, ਤਿੰਨ ਉੱਠੋ ਔਰ ਬਹਿ ਜਾਓ ਆਪਣੇ ਗੁਰੂ ਨਾਨਕ ਦੇ ਪਿਆਰ 'ਚ। ਆਉਣ ਵਾਲੀਆਂ ਮੁਸ਼ਕਲਾਂ, ਆਉਣ ਵਾਲੀਆਂ ਦਿੱਕਤਾਂ ਏਦਾਂ ਲੰਘ ਜਾਣਗੀਆਂ, ਇਹ ਏਦਾਂ ਏਦਾਂ ਲੰਘਣਗੀਆਂ। ਮੈਂ ਗੁਰੂ ਦੇ ਭਰੋਸੇ ਤੇ ਕਹਿ ਰਿਹਾ, ਕੋਈ ਦਮ ਨਹੀਂ ਮਾਰਦਾ, ਭਰੋਸੇ ਤੇ ਕਹਿ ਰਿਹਾ ਜਪੋ। ਪਰ ਜਪੋ ਉਦੋਂ ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਲੋੜ ਵੇਲੇ ਤਾਂ ਸਾਰੇ ਹੀ ਜਪਦੇ ਨੇ, ਸਾਰੇ ਹੀ ਜਪਦੇ ਨੇ ਜੀ ਲੋੜ ਵੇਲੇ, ਉਹ ਤਾਂ ਉੱਠਣਾ, ਉਹ ਤਾਂ ਮਜਬੂਰੀ ਹੈ, ਉਹ ਤਾਂ ਪੈ ਗਿਆ ਹੁਣ ਸਿਰ ਤੇ ਡੰਡਾ, ਮਰਤਾ ਕਿਆ ਨਾ ਕਰਤਾ, ਹੁਣ ਤਾਂ ਜਾਗਣਾ। ਉਹ ਸਵਾਰਥੀ ਪੁਣਾ ਹੈ ਫਿਰ ਵੀ ਠੀਕ ਹੈ, ਅਗਰ ਉਸ ਵੇਲੇ ਵੀ ਨਾਮ ਜਪ ਰਹੇ ਹੋ, ਸਵਾਰਥ ਪਿੱਛੇ ਵੀ ਜਪ ਰਹੇ ਹੋ ਠੀਕ, ਪਰ ਆਪਾਂ ਜ਼ਰੂਰੀ ਸਵਾਰਥੀ ਬਣ ਕੇ ਨਾਮ ਜਪਣਾ ਕਿ ਅੱਜ ਲੋੜ ਹੈ ਤੇ ਤਾਂ ਜਪਾਂਗਾ, ਅੱਜ ਲੋੜ ਨਹੀਂ ਹੈ ਨਾ, ਅੱਜ ਸਾਰੇ ਪਾਸੇ ਕਿਰਪਾ ਹੈ, ਘਰ 'ਚ ਸਾਰੇ ਰਿਸ਼ਟ ਪੁਸ਼ਟ ਨੇ, ਖੁਸ਼ੀਆਂ ਖੁਸ਼ਹਾਲ ਤੁਹਾਡਾ ਜੀਵਨ ਚੱਲ ਰਿਹਾ, ਉੱਠੋ ਢਾਈ ਵਜੇ, ਉੱਠੋ ਢਾਈ ਵਜੇ, ਉੱਠੋ ਤਿੰਨ ਵਜੇ, ਅੱਜ ਉੱਠੇ ਨਹੀਂ ਹੋ, ਐਡੀ ਭਾਰੀ ਗਿਣਤੀ 'ਚ ਆਪ ਜੀ ਪਹੁੰਚੇ ਹੋ ਅੱਜ ਅੰਮ੍ਰਿਤ ਵੇਲਾ ਗੁਰੂ ਨਾਨਕ ਨੂੰ ਦੇਣ ਲਈ, ਅੱਜ ਉੱਠੇ ਨਹੀਂ, ਅੱਜ ਉੱਠੇ ਹੋ ਨਾ ਜੀ, ਉੱਠ ਸਕਦੇ ਆ, ਉੱਠਦੇ ਨਹੀਂ ਆ। ਅੱਜ ਤੋਂ ਅੰਮ੍ਰਿਤ ਵੇਲਾ ਸ਼ੁਰੂ ਕਰ ਦਿਓ, ਜਿਵੇਂ ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋਗੇ, ਬੰਦਗੀ ਕਰੋਗੇ, ਉਹ ਵੱਡੀਆਂ ਇੰਨੀਆਂ ਛੋਟੀਆਂ ਹੋ ਜਾਣਗੀਆਂ, ਵੱਡੀਆਂ ਇੰਨੀਆਂ ਛੋਟੀਆਂ ਹੋ ਜਾਣਗੀਆਂ। ਮੈਂ ਫਿਰ ਕਹਿ ਦਿਆਂ, ਵੱਡੀਆਂ ਇੰਨੀਆਂ ਛੋਟੀਆਂ ਹੋ ਜਾਣਗੀਆਂ, ਕਦੋਂ ਆਈਆਂ ਤੇ ਕਦੋਂ ਲੰਘ ਗਈਆਂ ਪਤਾ ਵੀ ਨਹੀਂ ਲੱਗੇਗਾ। ਕੋ ਸਤਨਾਮ ਵਾਹਿਗੁਰੂ ਸਤਿ ਸ੍ਰੀ ਅਕਾਲ। ਔਰ ਜਦੋਂ ਭਲੇ ਵੇਲੇ ਨਾਮ ਜਪੋਗੇ, ਜਦੋਂ ਲੋੜ ਨਹੀਂ ਉਸ ਵੇਲੇ ਨਾਮ ਜਪ ਰਹੇ ਹੋ, ਫਿਰ ਸਾਹਿਬ ਨੇ ਵੀ ਕਹਿਣਾ ਹਾਂ ਸਵਾਰਥੀ ਨਹੀਂ ਹੈ, ਲੋੜ ਪੈਣ ਤੇ ਨਹੀਂ ਆਇਆ, ਸਵਾਰਥੀ ਨਹੀਂ ਹੈ, ਪਰਮਾਰਥੀ ਹੈ। ਆਖੋ ਸਤਨਾਮ, ਪਰਮਾਰਥੀ ਹੈ, ਮੇਰੇ ਪਿੱਛੇ ਆਇਆ। ਗੁਰੂ ਨਾਨਕ ਕਹਿਣਗੇ ਇਹ ਮੇਰੇ ਪਿਆਰ ਪਿੱਛੇ ਜਾਗੇ, ਇਹਨੂੰ ਕੁਝ ਨਹੀਂ ਚਾਹੀਦਾ, ਸਭ ਕੁਝ ਇਹਦੇ ਕੋਲ ਹੈ, ਪਰ ਫਿਰ ਵੀ ਅੰਮ੍ਰਿਤ ਵੇਲੇ ਤਾਰਿਆਂ ਦੀ ਛਾਂ 'ਚ ਦੋ ਦੋ ਵਜੇ, ਢਾਈ ਢਾਈ ਵਜੇ, ਡੇਢ ਡੇਢ ਵਜੇ, ਤਿੰਨ ਤਿੰਨ ਵਜੇ ਜਾਗ ਰਿਹਾ, ਬੰਦਗੀ ਕਰ ਰਿਹਾ। ਸਾਹਿਬ ਕਹਿਣਗੇ ਮੇਰੇ ਲਈ ਕਰ ਰਿਹਾ, ਉਹ ਜਿਹੜਾ ਗੁਰੂ ਨਾਨਕ ਲਈ ਭਗਤੀ ਕਰਦਾ ਹੈ, ਫਿਰ ਸੱਚ ਜਾਣਨਾ ਗੁਰੂ ਨਾਨਕ ਵੀ ਉੱਥੇ ਕੋਈ ਕਮੀ ਨਹੀਂ ਰੱਖਦਾ। ਆਖੋ ਸਤਨਾਮ, ਇਹ ਸੱਚ ਇਸ ਲਈ ਅੱਜ ਭਗਤੀ ਦੇ ਮਾਲਕ ਧੰਨ ਗੁਰੂ ਨਾਨਕ। ਮੈਂ ਫਿਰ ਕਹਿ ਦਿਆਂ, ਅੱਜ ਭਗਤੀ ਦੇ ਮਾਲਕ ਧੰਨ ਗੁਰੂ ਨਾਨਕ ਦੇ ਕੋਲੋਂ ਅੱਜ ਭਗਤੀ ਮੰਗ ਲਈਏ, ਨਾਮ ਦੇ ਦਾਤੇ ਗੁਰੂ ਨਾਨਕ ਕੋਲੋਂ ਅੱਜ ਨਾਮ ਮੰਗ ਲਈਏ। ਮੰਗੋਗੇ ਵਿਸਰ ਨਹੀਂ ਦਾਤਾ ਆਪਣਾ ਨਾਮ ਹੋ, ਵਿਸਰ ਨਹੀਂ ਦਾਤਾ ਆਪਣਾ ਨਾਮ ਦੇ ਹੋ,
ਬਿਸਰ ਨਹੀਂ ਦਾਤਾ ਰੇ ਆਪਣਾ ਨਾਮ ਦੇ ਹੋ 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 ਬਿਸਰ ਨਹੀਂ ਦਾਤਾ ਆਪਣਾ ਨਾਮ ਦੇ ਹੋ। ਅੱਜ ਗੁਰੂ ਨਾਨਕ ਸਾਹਿਬ ਦਾ ਪੁਰਬ ਮਨਾ ਰਹੇ ਹਾਂ ਸੰਗਤ। ਆ ਬੇਨਤੀ ਜੇ ਦੇਸ਼ਾਂ ਵਿਦੇਸ਼ਾਂ ਚ ਸੰਗਤਾਂ ਇਸ ਵੇਲੇ ਬੈਠੀਆਂ ਹੋਈਆਂ, ਆਪਣੇ ਗੁਰੂ ਸਾਹਿਬ ਦੇ ਪਿਆਰ ਚ ਬੈਠੀਆਂ ਹੋਈਆਂ, ਅੱਜ ਗੁਰੂ ਨਾਨਕ ਦੇ ਕੋਲੋਂ ਵੱਡੀ ਸ਼ੈ ਮੰਗੋ, ਅੱਜ ਗੁਰੂ ਨਾਨਕ ਦੇ ਘਰ ਦੀ ਦਾਤ ਮੰਗ ਲਓ। ਨਾਨਕ ਕੇ ਘਰ ਕੇਵਲ ਨਾਮ ਮੰਗ, ਬੰਦਗੀ ਮੰਗ। ਆ ਵਾਸਤਾ ਜੇ ਤੁਹਾਨੂੰ ਤੁਹਾਡੇ ਗੁਰੂ ਨਾਨਕ ਦਾ, ਅੱਜ ਤੋਂ ਬਾਅਦ ਅੰਮ੍ਰਿਤ ਵੇਲਾ ਸੋਇਓ ਨਾ, ਵਾਸਤਾ ਜੀ ਤੁਹਾਨੂੰ ਤੁਹਾਡੇ ਗੁਰੂ ਨਾਨਕ ਦਾ, ਅੱਜ ਤੋਂ ਬਾਅਦ ਸੋਇਓ ਨਾ, ਅੱਜ ਤੋਂ ਬਾਅਦ ਅੰਮ੍ਰਿਤ ਵੇਲਾ ਗੁਰੂ ਨਾਨਕ ਦਾ। ਜਦ ਤੱਕ ਤੁਹਾਡੀ ਜਿੰਦ ਹੈ, ਜਦ ਤੱਕ ਤੁਹਾਡੀ ਜਿੰਦ ਹੈ, ਗੁਰੂ ਨਾਨਕ ਦਾ ਅੰਮ੍ਰਿਤ ਵੇਲਾ। ਸਤਿ ਸ੍ਰੀ ਅਕਾਲ। ਜਿਸ ਦਿਨ ਅੰਮ੍ਰਿਤ ਵੇਲਾ ਛੁੱਟੇ, ਦਰਦ ਹੋਵੇ ਦਰਦ, ਪੀੜ ਹੋਵੇ ਪੀੜ, ਚੀਸ ਉੱਠੇ ਇੱਥੋਂ। ਕੱਲ ਲਖਨਊ ਏਅਰਪੋਰਟ ਤੋਂ ਸਾਧ ਸੰਗਤ ਦਾਸ ਨੂੰ ਸਿਮਰਨ ਸਾਧਨਾ ਪਰਿਵਾਰ ਦੇ ਮੇਰੇ ਵੀਰ ਲੈਣ ਲਈ ਗਏ, ਇੱਥੇ ਜਿਹੜਾ ਸਿਮਰਨ ਸਾਧਨਾ ਪਰਿਵਾਰ ਕਾਨਪੁਰ ਦਾ, ਇਹ ਲੈਣ ਲਈ ਦਾਸ ਨੂੰ ਗਏ ਉੱਥੇ। ਅਤੇ ਮੈਂ ਉਹ ਗੁਰਮੁਖ ਦਾ ਨਾਮ ਨਹੀਂ ਲੈਣਾ, ਕਿਉਂਕਿ ਜਦੋਂ ਨਾਮ ਲੈ ਲਈਏ ਫਿਰ ਬਹੁਤ ਜਲਦੀ ਹੋਮੇ, ਅਤੇ ਜਿੱਥੇ ਹੋਮੇ ਆਈ ਸਾਰੀਆਂ ਕਮਾਈਆਂ ਡੁੱਲ ਜਾਂਦੀਆਂ। ਮੈਨੂੰ ਇੱਕ ਪਿਆਰੇ ਨੇ ਗੱਲ ਦੱਸੀ ਜੀ, ਇਹਨਾਂ ਵਿੱਚੋਂ ਹੀ ਇੱਕ ਪਿਆਰੇ ਨੇ ਗੱਲ, ਲਫਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਦਾ ਸਾਧ ਸੰਗਤ ਤੁਹਾਡੇ ਨਾਲ ਜੁੜੇ ਹੋਏ ਉਹ ਭਾਈ, ਨਾ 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 ਮੇਰੇ ਨਾਲ ਜੁੜੋਗੇ ਡੁੱਬ ਜਾਓਗੇ, ਆਖੋ ਸਤਨਾਮ ਡੁੱਬ ਜਾਓਗੇ। ਆਪਾਂ ਸਾਰਿਆਂ ਨੇ ਗੁਰੂ ਨਾਨਕ ਨਾਲ ਜੁੜਨਾ, ਜਿਹਨੇ ਤਾਰ ਦੇਣਾ ਸਾਨੂੰ ਸਾਰਿਆਂ ਨੂੰ, ਸਾਰਿਆਂ ਨੂੰ ਤਾਰ ਦੇਣਾ। ਉਹ ਕਹਿੰਦੇ ਜੀ 2.5 ਸਾਲ ਹੋ ਗਏ ਅੰਮ੍ਰਿਤ ਵੇਲੇ, ਅਤੇ ਦੱਸਿਆ ਕਹਿੰਦਾ ਜੀ 2.5 ਸਾਲਾਂ 'ਚ ਇੱਕ ਨਗ। ਧਿਆਨ ਨਾਲ ਸੁਣਿਓ, ਉਹ ਮੇਰੇ ਵੀਰ ਨੇ ਜਿਹੜੀ ਮੈਨੂੰ ਗੱਲ ਦੱਸੀ, ਮਨ ਪ੍ਰਸੰਨ ਹੋ ਗਿਆ। ਕਹਿੰਦੇ 2.5 ਸਾਲਾਂ ਦੇ ਵਿੱਚ ਇੱਕ ਨਾਗਾ, ਉਹ ਵੀ 6:15 ਉੱਠਿਆ। ਕਹਿੰਦੇ ਮੈਂ 6:15 ਉੱਠਿਆ ਅਤੇ ਕੁਰਲਾਟ ਮਚਾ, ਇਹ ਕੀ ਬਣ ਗਿਆ, ਢਿੱਡ ਲੱਗਾ, ਰੋਟੀ ਵੀ ਖਾਣੀ ਹੈ, ਅਤੇ ਮਨ ਨੂੰ ਇੰਨਾ ਪੱਕਾ ਕਰ ਲਿਆ ਕਿ ਮਨਾ ਤੂੰ ਆਲਸ ਪਿੱਛੇ ਅੱਜ ਅੰਮ੍ਰਿਤ ਵੇਲਾ ਗਵਾਇਆ, ਅੱਜ ਤੇਰੇ 'ਤੇ ਬੈਨ ਹੈ 11 ਪਾਠ ਜਪਜੀ ਸਾਹਿਬ ਦੇ, ਆਖੋ ਸਤਨਾਮ। ਹੁਣ ਜਦ ਤੱਕ 11 ਪਾਠ ਭੁਗਤਦੇ ਨਹੀਂ, ਨਾ ਮੈਂ ਹੱਟੀ ਖੋਲਾਂਗਾ ਅਤੇ ਨਾ ਮੈਂ ਰੋਟੀ ਖਾਵਾਂਗਾ, ਆਖੋ ਸਤਨਾਮ। ਹੁਣ ਬੰਦਾ ਸਭ ਤੋਂ ਪਹਿਲੇ ਸਾਧਨ, ਭਾਵੇਂ ਨਿਤਨੇਮ ਛੱਡ ਦੇਵੇ ਹੱਟੀ ਜ਼ਰੂਰ ਖੋਲੇ, ਮੈਂ ਲੇਟ ਹੋ ਰਿਹਾ, ਕੋਈ ਨਹੀਂ ਨਿਤਨੇਮ ਉੱਥੇ ਕਰ ਲਾਂਗਾ, ਗੱਡੀ 'ਚ ਕਰ ਲਾਂਗਾ ਜਾਂ ਦੁਕਾਨ 'ਚ ਬੈ, ਦੁਕਾਨ 'ਚ ਦੂਰੀ ਖੋਲਣੀ ਹੈ, ਨਿਤਨੇਮ ਛੁੱਟਦਾ ਛੁੱਟੇ, ਇੰਨਾ ਅੱਜ ਦੁਕਾਨ ਦਾ ਬੰਦਾ ਪੱਕਾ ਹੈ ਜੀ, ਕਾਰੋਬਾਰ ਦਾ ਪੱਕਾ, ਦੁਕਾਨ ਖੋਲੀ ਅਤੇ ਮੁੜ ਕੇ ਕਦੇ ਮਨ ਨੇ ਛੁੱਟੀ ਕਰਨ ਦਾ ਸੰਕਲਪ ਵੀ ਨਹੀਂ ਕੀਤਾ। ਦੁਪਹਿਰ ਨੂੰ ਕਹਿੰਦਾ ਮੈਂ ਜਾ ਕੇ ਰੋਟੀ ਖਾਧੀ, ਦੁਪਹਿਰ ਇੱਕ ਨਾਗਾ 2.5 ਸਾਲਾਂ ਦਾ। ਐਸੇ ਤੁਹਾਡੇ ਚੋਂ ਬੜੇ ਅਣਗਿਣਤ ਐਸੇ ਜਿਹੜੇ ਪਿਆਰ ਵਾਲੇ ਬੈਠੇ ਆ ਚੰਡੀਗੜ੍ਹ, ਮੈਨੂੰ ਸਾਸ ਗੁਰਮੁਖ ਪਿਆਰੇ, ਮੈਂ ਫਿਰ ਕਹਿ ਰਿਹਾ ਮੈਂ ਨਾਮ ਨਹੀਂ ਲਵਾਂ, ਹੁਣ ਇਸ਼ਾਰਾ ਆਪੇ ਸਮਝ ਆਇਓ, ਮਨੀ ਮਾਜਰੇ ਤੋਂ ਆਏ ਸੀ। ਮੈਨੂੰ ਉਹਨਾਂ ਨੇ ਗੱਲ ਕੀਤੀ, ਕਹਿੰਦੇ ਜੀ 2015 ਤੋਂ ਅਸੀਂ ਜੁੜੇ ਹੋਏ, ਉਹਨੇ ਵੀ ਉਹੀ ਲਫ਼ਜ਼ ਵਰਤਿਆ ਜੀ ਤੁਹਾਡੇ ਨਾਲ। ਮੈਂ ਕਿਹਾ ਯਾਰ ਕਮਾਲ ਹੀ ਕੀਤੀ ਗੁਰੂ ਨਾਨਕ ਨਾਲ, ਕਹਿੰਦੇ 2015 ਤੋਂ ਜੁੜੇ ਹੋਏ ਹਾਂ, ਅਤੇ ਜੋ ਉਹਨੇ ਗੱਲ ਕੀਤੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਕਹਿ ਰਿਹਾ, ਸਤਸੰਗ ਮੈਂ ਇੱਦਾਂ ਹੱਥ ਜੋੜੇ ਅਤੇ ਇੱਦਾਂ ਉਹਦੇ ਚਰਨਾਂ 'ਤੇ ਨਮਸਕਾਰ ਕੀਤੀ ਉਹ ਗੁਰਮੁਖ। ਕਹਿੰਦੇ 2015 ਤੋਂ ਲੈ ਕੇ ਆ 2023 ਆ ਗਏ, ਕਿੰਨੇ ਸਾਲ, 8 ਸਾਲ ਹੋ ਗਏ, 8 ਸਾਲ। ਕਹਿੰਦੇ ਜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ 5 ਜਾਂ 6 ਨਾਗੇ ਹੋਣਗੇ ਜੀ 8 ਸਾਲ 'ਚ, ਆਖੋ ਸਤਨਾਮ। ਲਓ ਇੱਕ ਜਗਾਰਾ ਪਿਆਰ ਭਰਿਆ, ਅੱਠ ਸਾਲਾਂ 'ਚ 5 ਜਾਂ 6 ਨਾਗੇ, ਬਸ
ਉਹ ਵੀ ਕਹਿੰਦੇ ਜਦੋਂ ਇਹ ਨਾਗੇ ਪਏ ਤੇ ਮੈਨੂੰ ਪਤਾ ਮੇਰੇ ਦਿਲ ਦਾ ਹਾਲ ਕੀ ਸੀ ਉਹ ਗੁਰਮੁਖ ਪਿਆਰਾ ਕਹਿੰਦੇ ਔਰ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਆ ਜੀ ਹਿੰਦੂ ਫੈਮਿਲੀ ਸਿੱਖ ਫੈਮਿਲੀ ਵੀ ਨਹੀਂ ਗੁਰੂ ਨਾਨਕ ਦੇ ਉਪਾਸ਼ਕ ਨੇ ਸਵੇਰੇ ਰੋਜ਼ ਸਾਧ ਸੰਗਤ ਨਿਤਨੇਮ ਭੁਗਤਾਣਾ ਸੁਖਮਨੀ ਭੁਗਤਾਣੀ ਸ਼ਾਮੀ ਰਹਿਰਾਸ ਸਾਹਿਬ ਭੁਗਤਾਣੀ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਅਸੀਂ ਕਿੱਥੇ ਬੈਠੇ ਹਾਂ ਸੰਗਤ ਜੀਓ ਤੁਹਾਡੇ ਚੋਂ ਬੜੇ ਪਿਆਰ ਵਾਲੇ ਐਸੇ ਬੈਠੇ ਜਿਹੜੇ ਵਿਕ ਗਏ ਨੇ ਗੁਰੂ ਨਾਨਕ ਔਰ ਜਿਹੜਾ ਗੁਰੂ ਨਾਨਕ ਅੱਗੇ ਵਿਕ ਗਿਆ ਉਹ ਅੰਮ੍ਰਿਤ ਵੇਲੇ ਕਦੇ ਨਹੀਂ ਸੋ ਸਕੇਗਾ ਉਹ ਕਦੇ ਨਹੀਂ ਸੋ ਸਕੇਗਾ ਮਰਨਾ ਮਨਜ਼ੂਰ ਹੈ ਸੋਣਾ ਮਨਜ਼ੂਰ ਨਹੀਂ ਹੈ ਆਖੋ ਸਤਨਾਮ ਜੇ ਵਿਕ ਗਏ ਹੋ ਤਾਂ ਜੇ ਗੁਰੂ ਨਾਨਕ ਨੂੰ ਪਿਆਰ ਕਰਦੇ ਹੋ ਫਿਰ ਅੰਮ੍ਰਿਤ ਵੇਲਾ ਗੁਰੂ ਨਾਨਕ ਦਾ ਹੈ ਤੇ ਗੁਰੂ ਨਾਨਕ ਨੂੰ ਦੇਣਾ ਹੈ ਆਖੋ ਸਤਨਾਮ ਸੋ ਆ ਬੇਨਤੀ ਜੇ ਤੁਹਾਡੇ ਚਰਨਾਂ 'ਚ ਹੱਥ ਬੰਨ ਭਾਵੇਂ ਅੰਮ੍ਰਿਤ ਵੇਲੇ ਕਿਤੇ ਵੀ ਜੁੜੋ ਸਾਧ ਸੰਗਤ ਪਰ ਅੰਮ੍ਰਿਤ ਵੇਲਾ ਜੁੜ ਕੇ ਅੰਮ੍ਰਿਤ ਵੇਲਾ ਗੁਰੂ ਨਾਨਕ ਨੂੰ ਦੇ ਦਿਓ ਬਸ ਅੰਮ੍ਰਿਤ ਵੇਲਾ ਤੇ ਜੇ ਕਿਤੇ ਨਹੀਂ ਜੁੜੇ ਤੇ ਫਿਰ ਅੰਮ੍ਰਿਤ ਵੇਲੇ ਸਾਧ ਸੰਗਤ ਲਿੰਕ ਆਉਂਦਾ ਜੇ BGS ਜੇ ਗਰੁੱਪ ਨਾਲ ਜੁੜ ਜਾਓ ਤੁਹਾਨੂੰ ਲਿੰਕ ਆਏਗਾ 3 ਵਜੇ ਲਿੰਕ ਆਉਂਦਾ ਜੀ 3 ਵਜੇ ਲਿੰਕ ਆਉਂਦਾ ਉੱਦਾਂ ਤੁਸੀਂ ਜਿੱਥੇ ਜੁੜੇ ਹੋ ਪਹਿਲੇ ਉੱਥੇ ਮੁਬਾਰਕ ਜਿੱਥੇ ਜੁੜੇ ਹੋ ਤੇ ਜੇ ਨਹੀਂ ਜਾਗਦੇ ਨਾ ਤੇ ਫਿਰ ਸਤਸੰਗ ਹੁਣ ਜਾਗੋ 3 ਵਜੇ ਲਿੰਕ ਆਉਂਦਾ ਜੀ ਪਹਿਲੇ ਜਪਜੀ ਸਾਹਿਬ ਦਾ ਪਾਠ ਚੁਪਈ ਸਾਹਿਬ ਦਾ ਮੂਲ ਮੰਤਰ ਦਾ ਪਾਠ ਸ਼ੁਰੂ ਹੋ ਜਾਂਦਾ 3:35 ਤੇ ਲਾਈਵ ਸ਼ੁਰੂ ਹੋ ਜਾਂਦਾ ਗਰੁੱਪ ਜੁਆਇਨ ਕਰ ਲਓ ਤੁਹਾਨੂੰ ਸਾਰੇ ਲਿੰਕ ਆਣਗੇ ਜੀ ਅੰਮ੍ਰਿਤ ਵੇਲੇ ਤੋਂ ਲਿੰਕ ਪੈਣੇ ਸ਼ੁਰੂ ਹੋ ਜਾਂਦੇ ਫਿਰ ਉਸ ਤੋਂ ਬਾਅਦ ਜਿਹੜਾ ਸ਼ਬਦ ਵਿਚਾਰ ਹੁੰਦੀ ਹੈ ਆ ਜਿਹੜੀ ਕਥਾ ਹੁੰਦੀ ਹੈ ਨਾ ਅੰਮ੍ਰਿਤ ਵੇਲੇ ਦੀ ਉਹ ਫਿਰ ਕੱਟ ਕੇ ਪਾਈ ਜਾਂਦੀ ਹੈ ਫਿਰ ਗੁਰੂ ਦੀ ਕਿਰਪਾ ਸਾਧ ਸੰਗਤ ਸ਼ਬਦ ਜਾਪ ਦੇ ਰਹਿਣ ਸੁਭਾਈਆਂ ਦੇ ਲਿੰਕ ਚੁਪਹਿਰਿਆਂ ਦੇ ਲਿੰਕ ਜਪ ਤਪ ਸਮਾਗਮ ਦੇ ਲਿੰਕ ਆ ਜਿਹੜੇ ਸਮਾਗਮ ਹੁੰਦੇ ਨੇ ਬਾਹਰਲੇ ਉਹਦੇ ਲਿੰਕ ਜਿਹੜੇ ਪ੍ਰੋਗਰਾਮ ਨਾਲ ਜੁੜਨਾ ਚਾਹੋ ਜੁੜੋ 9988252825 ਮੈਂ ਫਿਰ ਕਹਿ ਦਿਆਂ 9988822 ਸੌਖਾ ਨੰਬਰ ਹੈ 9988822 2582825 2582 ਇਹ ਨੰਬਰ ਹੈ ਇਸ ਨੰਬਰ 'ਤੇ ਵਟਸਐਪ ਮੈਸੇਜ ਕਰੋ ਪਲੀਜ਼ ਜੁਆਇਨ ਮੀ ਬਸ ਤੁਸੀਂ ਜੁਆਇਨ ਹੋ ਜਾਓ ਇੰਨਾ ਹੀ ਕੰਮ ਕਰਨਾ ਪਲੀਜ਼ ਜੁਆਇਨ ਮੀ ਮਿੰਟੋ ਮਿੰਟ ਹੀ ਤੁਹਾਨੂੰ ਜੁਆਇਨ ਕਰ ਦੇਣਗੇ ਜੀ ਮਿੰਟੋ ਮਿੰਟ ਹੀ ਜੁਆਇਨ ਹੋ ਜਾਓਗੇ ਬੈਠੋ ਅੰਮ੍ਰਿਤ ਵੇਲੇ ਪਰ ਅੱਜ ਤੋਂ ਬਾਅਦ ਅੰਮ੍ਰਿਤ ਵੇਲਾ ਸੌਣਾ ਨਹੀਂ ਅੱਜ ਗੁਰੂ ਨਾਨਕ ਦੇ ਪਿਆਰ 'ਚ ਜਾਗੇ ਆ ਨਾ ਅੱਜ ਮਹਾਰਾਜ ਨੂੰ ਪ੍ਰਣ ਕਰ ਦਿਓ ਅੱਜ ਕਹਿ ਦਿਓ ਬਾਬਾ ਜੀ ਸਤਿਗੁਰ ਜੀ ਜਦ ਤੱਕ ਪ੍ਰਾਣ ਨੇ ਜਦ ਤੱਕ ਸਵਾਸ ਨੇ ਜਦ ਤੱਕ ਮੇਰੀ ਉਮਰ ਹੈ ਰਹਿੰਦੇ ਉਮਰਾਂ ਤੱਕ ਜਦ ਤੱਕ ਮੇਰੀ ਉਮਰ ਜਿਤਨੇ ਅੰਮ੍ਰਿਤ ਵੇਲੇ ਆਣਗੇ ਮਹਾਰਾਜ ਤੁਹਾਡੇ ਨਾਮ ਦੇ ਆਖੋ ਸਤਨਾਮ ਤੁਹਾਡੇ ਨਾਮ ਤੁਹਾਡੇ ਨਾਮ ਦੇ ਮੈਂ ਹੱਥ ਨਹੀਂ ਖੜੇ ਕਰਵਾਵਾਂਗਾ ਜੀ ਕਿਉਂ ਸ਼ਰਮੋ ਸ਼ਰਮੀ ਬੰਦਾ ਹੱਥ ਖੜੇ ਕਰ ਦਿੰਦਾ ਮੁੜ ਕੇ ਪ੍ਰਣ ਨਾ ਪੂਰਾ ਕਰੇ ਦੇਣਦਾਰੀ ਹੋ ਜਾਂਦੀ ਹੈ ਦੇਣਦਾਰੀ ਪਰ ਆਹ ਬੇਨਤੀ ਜੇ ਲੋੜ ਵੇਲੇ ਜਾਗੇ ਚਲੋ ਮੁਬਾਰਕਾਂ ਨੇ ਉਦੋਂ ਵੀ ਜਾਗ ਜਾਓ ਕੋਈ ਨਹੀਂ ਪਰ ਲੋੜ ਵੇਲੇ ਜਾਗੇ ਤੇ ਸਵਾਰਥੀ ਘਵਾਵਾਂਗੇ ਤੇ ਜੇ ਹੁਣ ਜਾਗੇ ਤੇ ਪਰਮਾਰਥੀ ਘਵਾਵਾਂਗੇ ਆਖੋ ਸਤਨਾਮ ਗੁਰੂ ਨਾਨਕ ਦੇ ਪਿਆਰੇ ਘਵਾਵਾਂਗੇ ਸੋ ਹੱਥ ਬੰਨ ਬੇਨਤੀ ਹੈ ਮੇਰੇ ਗਰੀਬ ਦੀ ਅੱਜ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ ਔਰ ਕੁਝ ਨਾ ਕੁਝ ਭੇਟਾ ਦੇਣੀ ਹੈ ਅੱਜ ਕੁਝ ਨਾ ਕੁਝ ਭੇਟਾ ਦੇਣੀ ਹੈ ਅੱਜ ਸਾਰੇ ਮੇਰਾ ਮਨ ਹੈ ਜਿੱਥੇ ਜਿੱਥੇ ਕੋਈ ਬੈਠਾ ਹੈ ਲੁਧਿਆਣੇ ਬੈਠਾ ਕਿਤੇ ਬੈਠਾ ਵਰਲਡ 'ਚ ਕਿਸੇ ਦੇਸ਼ 'ਚ ਬੈਠਾ ਕਿਸੇ ਸ਼ਹਿਰ 'ਚ ਬੈਠਾ ਕਾਨਪੁਰ ਇੱਥੇ ਬੈਠੇ ਹੋ ਅੱਜ ਮੇਰਾ ਮਨ ਹੈ ਅੱਜ ਗੁਰੂ ਨਾਨਕ ਨੂੰ ਭੇਟਾ ਦੇਣੀ ਨਾ ਆਪਣੇ ਜੀਵਨ ਦੇ ਸਾਰੇ ਅੰਮ੍ਰਿਤ ਵੇਲੇ ਭੇਟਾ ਦੇ ਦਿਓ ਆਖੋ ਸਤਨਾਮ ਦੇ ਦਿਓ ਦੇ ਦਿਓ ਉਹ ਕਰਮਾਂ ਵਾਲੇ ਉਹ ਦੇ ਦਿਓ ਅੱਜ ਦੇ ਦਿਓ ਅੱਜ ਨਾ ਰੁਕਿਓ ਅੱਜ ਕਹਿ ਦਿਓ ਸੱਚੇ ਪਾਤਸ਼ਾਹ ਅੱਜ ਕਿਰਪਾ ਕਰੋ ਅੱਜ ਮੇਰੀ ਬਾਂਹ ਪਕੜ ਲਓ ਅੱਜ ਮੇਰੀ ਬਾਂਹ ਪਕੜ ਲਓ ਗਰੀਬ ਨਿਵਾਜ ਅੱਜ ਮੈਨੂੰ ਸੰਭਾਲ ਲਓ ਅੱਜ ਤੋਂ ਬਾਅਦ ਸਾਰੀ ਮੇਰੀ ਜ਼ਿੰਦਗੀ ਦੇ ਅੰਮ੍ਰਿਤ ਵੇਲੇ ਤੁਹਾਡੇ ਨਾਮ ਹੋਊਗੇ ਕਹਿ ਦੇ ਅੱਜ ਕਹਿ ਦੇਣਾ ਸੰਗਤ ਜੀ ਅੱਜ ਨਾ ਇੱਦਾਂ ਜਾਇਓ ਅੱਜ ਭੇਟਾ ਦੇ ਕੇ ਜਾਇਓ ਇਹ ਭੇਟਾ ਤੁਸੀਂ ਦੇ ਦਿਓ ਮੁੜ ਕੇ ਗੁਰੂ ਨਾਨਕ ਜੋ ਜੋ ਤੁਹਾਨੂੰ ਦੇਣਗੇ ਸਾਹਮਣੇ ਰਹਿ ਜਾਓ
झोलियां छोटियां पै जाणगियां, तुसी एक चीज दे दिओ, एक पेटा दे दिओ, बस अमृत वेला गुरु नानक दो ढाई घंटे दे दिओ, मुड़ के जो जो गुरु नानक देणगे समझदे रहो, फिर आखो सतनाम समझदे रहो, देंदा दे लैंदे थक पाए, बड़ी नदरे इनायत साहब दी होएगी जी, बहुत कृपा होएगी।